हाँ जी, सत श्री अकाल जी। स्वागत है तुहाडा चंडीगढ़ कॉम्पिटेटिव क्लासेस दे विच। ते तुहानूं पता ही है जी, आपां मास्टर कैडर दी प्रैपरेशन है जिहड़ी उह शुरू कीती हुई है। ते जिहड़े आपां काव्य संग्रह, चाहे नाटककार कोई नावलकार, ठीक है, उहनां दे आपां नावल नाटक जो ट्रिक राहीं कर रहे हैं, ठीक है, तां जो बच्चों नूं सौखे याद हो। हाँ जी, सत श्री अकाल। जी स्वागत है तुहाडा चंडीगढ़ कॉम्पिटेटिव क्लासेस दे विच। ते तुहानूं पता ही है जी, आपां मास्टर कैडर दी प्रैपरेशन है जिहड़ी उह शुरू कीती हुई है। ते जिहड़े आपां काव्य संग्रह, चाहे नाटककार कोई नावलकार, ठीक है, उहनां दे आपां नावल नाटक जो ट्रिक राहीं कर रहे हैं, ठीक है, तां जो बच्चों नूं सौखे याद हो जाण, ठीक है जी। ते अज दा जिहड़ा राजे आपणा हैगा कवि, उह हैगा जी नंद लाल नूरपुरी। ठीक है, अपने सिलेबस दे अनुसार पहला जिहड़ा अपना टॉपिक हैगा उहदे विच, उह हैगा जी आधुनिक काव्य। ठीक है, ते आधुनिक काव्य दे राजे नंद लाल नूरपुरी आपां अज कवि कर रहे हैं, इन्हां दे जिहड़ियां रचनावां उह पढ़ांगे। ते नंद लाल नूरपुरी नूं राजे गीतां दा बादशाह दे नां नाल वी जाणिया जांदा है। तुहानूं पता ही होगा, गीतां दा बंजारा, गीतां दा बादशाह, ठीक है। ते राजे आधुनिक काव्य दा जिवें स्टेजी कवि कह दिए आपां कह सकदे इन्हां नूं, ठीक है, लेखक भी सी रजे, ते अध्यापक भी रहे है, ते पुलिस दे विच भी इन्हां ने नौकरी कीती है। बाला टाइम नहीं लाउंदे, हुण आपां शुरू करदे हां रजे इहदे इंपोर्टेंट पॉइंट जो तुहानूं मास्टर केडर दे विच जिद्दां दीआं चीज़ां पुछियां जांदियां, ठीक है। सब तों पहलां तां इक गल इह है रजे भी इन्हां दे तुसीं किते भी पढ़ो, चाहे नावलकार है, नाटककार है, ठीक है, गुरमत काव्य दे रजे गुरु है, किस्सा काव्य है, सूफी काव्य दे रजे आ जाते हैं, कवि आ जाते हैं, चाहे आधुनिक काव्य है, उन्हां दी जन्म मौत, उन्हां दा समां ये जरूर याद करना है, ठीक है। जिवें हुण देखो जी, आनंद लाल नूरपुरी पहलां दा राजे इन्हां दा जिहड़ा नां है, जिवें इन्हां दा पिंड सी नूरपुर, ठीक है, नूरपुर दे नां ते इन्हां दे आनंद लाल दे मगर नूरपुरी लग्गिया, ठीक है। इन्हां दा जन्म रजे 1606 दे विच हुंदा है जी, ठीक है। ते इह जिहड़ा जन्म इन्हां दा उह तां नूरपुर जिला लायलपुर पाकिस्तान दे विच है, मौत रजे इन्हां दी अमृतसर, ठीक है, जिहड़ी मौत है उह अमृतसर दे विच हुंदी है। ते नंद लाल नूरपुरी आपदे मतलब आर्थिक हालत चंगी ना होण करके रजे, ठीक है, खूह दे विच छाल मार के जिहड़ी अपनी खुदकुशी कर लैंदे है। ते नंद लाल नूरपुरी दे पिता दा नाम हैगा जी बिशन सिंह, माता हुक्मा देवी। ते इन्हां दा विआह है जिहड़ा उह सुमित्रा देवी दे नाल होया सी। इन्हां दी संतान है जिहड़ी रजे उह इन्हां दे 6 बच्चे सी, 4 तां लड़कियां सी, ठीक है, 4 लड़कियां ते 2 लड़के। इन्हां ने रजे बहुत सारी शायरी, गीत, ठीक है, पंजाबी साहित्य नूं दित्ते है, पंजाबी जगत नूं दित्ते है इन्हां ने, ठीक है। अगे बच्चे आपां इन्हां दी गल करदे हैं जी पढ़ाई दी, तां रजे इन्हां ने 10वीं जिहड़ी सिक्ख्या, 10वीं तक दी सिक्ख्या जिहड़ी उह खालसा हाई स्कूल लायलपुर तों ही पास कीती है। ते इस तों बाद रजे इन्हां ने मतलब जदों इह ना फिर आपदी पढ़ाई इन्हां ने विचकार छड्डती, ते कवि दरबारां दे विच होर कवि सम्मेलनां दे विच इन्हां ने हिस्सा लैणा शुरू करता, ठीक है, उत्थे रजे स्टेजां लाउण लग गए, ठीक है। मतलब पंजाब अपने भारत दे जो हालात सी उस टाइम, ठीक है, 47 दी वंड समें, तां रजे इन्हां ने स्टेजां लाउणियां, कवि दरबारां च जाणा शुरू करता, उत्थों मतलब सारिआं नूं इन्हां दी रजे गीतकारी शायरी बारे पता लग्गिआ, ठीक है। उस तो बाद फिर इतों रजे फिर ये फिल्मां तक पहुँचे, ठीक है। तो सब तो पहला रजे इन्हां ने फिल्म मंगती फिल्म सी, ठीक है, ओदे लई इन्हां ने कहानी, वार्तालाप ते मंगती फिल्म दे लई इन्हां ने गीत भी लिखे है। ते फिर कुछ समय रजे नंद लाल नूरपुरी ने कोलंबिया कंपनी लई भी गीत लिखे है। आर्थिक मंदी ते सेहत दी खराबी तो तंग आ के, ठीक है, ते होर अजे राज दी सत्ता तों वी निराश हो के 15 मई 1966 नूं खूह विच छाल मार के जान दे दित्ती।
ਅੱਗੇ ਰਜੇ ਫਿਰ ਜਦੋਂ ਇਹ ਮਤਲਬ ਕਵੀ ਦਰਬਾਰਾਂ ਦੇ ਵਿੱਚ ਹਿੱਸਾ ਲੈਂਦੇ ਰਹੇ, ਪੜ੍ਹਾਈ ਛੱਡਤੀ, ਠੀਕ ਹੈ, ਘਰ ਦਾ ਗੁਜ਼ਾਰਾ ਜਿਹੜਾ ਚਲਾਉਣਾ ਔਖਾ ਸੀ, ਤਾਂ ਰਜੇ ਇਹਨਾਂ ਨੇ ਇੱਕ ਸਕੂਲ ਜੁਆਇਨ ਕਰ ਲਿਆ, ਠੀਕ ਹੈ, ਸਕੂਲ ਦੇ ਵਿੱਚ ਅਧਿਆਪਕ ਲੱਗੇ। ਪਰ ਇਹਨਾਂ ਨੂੰ ਜਿਹੜੇ ਸਕੂਲ ਦੇ ਵਿੱਚ ਅਧਿਆਪਕ ਲੱਗੇ ਰਜੇ, ਇਹਨਾਂ ਨੇ ਥੋੜ੍ਹਾ ਟਾਈਮ ਹੀ ਉੱਥੇ ਨੌਕਰੀ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਇਹ ਨੌਕਰੀ ਵੀ ਛੱਡਤੀ, ਠੀਕ ਹੈ, ਅਧਿਆਪਕ ਦੀ ਨੌਕਰੀ ਵੀ ਛੱਡਤੀ ਰਜੇ। ਫਿਰ ਬੀਕਾਨੇਰ ਦੇ ਵਿੱਚ ਇਹਨਾਂ ਨੂੰ ਪੁਲਿਸ ਦੀ ਨੌਕਰੀ ਮਿਲੀ ਰਜੇ, ਠੀਕ ਹੈ, ਇਹਨਾਂ ਨੇ ਪੁਲਿਸ ਦਾ ਮਤਲਬ ਪੇਪਰ, ਇਹਨਾਂ ਨੇ ਜੋ ਟ੍ਰਾਇਲ ਹੋਇਆ, ਠੀਕ ਹੈ, ਉਹ ਪਾਸ ਕੀਤਾ। ਇਹਨਾਂ ਦਾ ਕੱਦ ਕਾਠ ਕਹਿੰਦੇ ਨੰਦ ਲਾਲ ਨੂਰਪੁਰੀ ਦਾ ਕਾਫੀ ਸੀ, ਜਿਹੜਾ ਠੀਕ ਹੈ ਇਹਨਾਂ ਦਾ ਮਤਲਬ ਸਡੋਲ ਸਰੀਰ ਸੀ ਪੂਰਾ, ਅਤੇ ਇਹਨਾਂ ਨੂੰ ਪੁਲਿਸ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ। ਪਰ ਰਜੇ ਜਿਹੜਾ ਪੁਲਿਸ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ, ਕਿੱਥੇ ਤਾਂ ਹੁਣ ਇੱਕ ਕਵੀ, ਠੀਕ ਹੈ, ਕਿੱਥੇ ਰਜੇ ਪੁਲਿਸ ਦੀ ਨੌਕਰੀ, ਠੀਕ ਹੈ, ਉੱਥੇ ਲੋਕਾਂ 'ਤੇ ਹੁੰਦੇ ਅੱਤਿਆਚਾਰ ਜ਼ੁਲਮ, ਠੀਕ ਹੈ, ਜੋ ਵੀ ਜਾਇਜ਼ ਨਜਾਇਜ਼ ਹੁੰਦਾ ਸੀ ਉਹ ਇਹ ਮਤਲਬ ਇਹਨਾਂ ਨੂੰ ਚੰਗਾ ਨਾ ਲੱਗਿਆ, ਤਾਂ ਰਜੇ ਇਹਨਾਂ ਨੇ ਬੀਕਾਨੇਰ ਦੇ ਵਿੱਚ ਜਿਹੜੀ ਇਹਨਾਂ ਨੂੰ ਥਾਣੇਦਾਰ ਦੀ ਨੌਕਰੀ ਮਿਲੀ ਉਹ ਵੀ ਇਹਨਾਂ ਨੇ 1940 ਦੇ ਵਿੱਚ ਛੱਡਤੀ, ਠੀਕ ਹੈ, 1940 ਦੇ ਵਿੱਚ ਇਹ ਉੱਥੋਂ ਰਜੇ ਨੌਕਰੀ ਛੱਡ ਕੇ ਅਤੇ ਪੰਜਾਬ ਵਾਪਸ ਆ ਗਈ ਸੀ, ਠੀਕ ਹੈ, ਅਤੇ ਪੰਜਾਬ ਆ ਕੇ ਰਜੇ ਦੇਸ਼ ਦੀ ਵੰਡ ਤੋਂ ਫਿਰ ਬਾਅਦ ਇਹ ਜਲੰਧਰ ਦੇ ਵਿੱਚ ਆ ਕੇ ਵੱਸ ਗਏ ਸੀ। ਅਤੇ ਇਹਨਾਂ ਨੇ ਜਿਹੜਾ ਇਹਨਾਂ ਦਾ ਰਜੇ ਆਖਰੀ 20 ਸਾਲ ਦਾ ਸਮਾਂ ਸੀ ਨਾ, ਉਹ ਇਹਨਾਂ ਨੇ ਜਲੰਧਰ ਦੇ ਵਿੱਚ ਹੀ ਬਤੀਤ ਕੀਤਾ ਸੀ। ਆਖਰੀ 20 ਸਾਲ ਨੰਦ ਲਾਲ ਨੂਰਪੁਰੀ ਨੇ ਰਜੇ ਜਲੰਧਰ, ਠੀਕ ਹੈ, ਆਖਰੀ ਸਾਲ 20 ਸਾਲ ਇਹ ਤੁਹਾਨੂੰ ਦੱਸਤਾ ਜੀ। ਆਪਾਂ ਪਹਿਲਾਂ ਹੀ ਇਹਨਾਂ ਦੀ ਜੀਵਨ ਦੇ ਵਿੱਚ 2-4 ਲੜਕੀਆਂ 2 ਲੜਕੇ ਸੀ, ਲੜਕਿਆਂ ਦੇ ਨਾਮ ਪਤਾ ਰਜੇ ਸਤਨਾਮ ਅਤੇ ਸਤਕਾਰ ਸਿੰਘ ਸੀ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੰਗਤੀ ਜਿਹੜੀ ਪੰਜਾਬੀ ਫਿਲਮ ਮੰਗਤੀ ਲਈ ਜਦੋਂ ਗੀਤ ਲਿਖੇ ਨਾ ਜੀ, ਉਦੋਂ ਬਾਅਦ ਰਜੇ ਇਹਨਾਂ ਨੇ ਫਿਰ ਇਹਨਾਂ ਨੇ ਇੱਕ ਵਲਾਇਤ ਪਾਸ, ਠੀਕ ਹੈ, ਇਹਨਾਂ ਨੇ ਫਿਲਮ ਅਤੇ ਗੀਤ 'ਤੇ ਕੰਮ ਕੀਤਾ ਰਜੇ 1961 ਦੇ ਵਿੱਚ ਖੇਡਣ ਦੇ ਦਿਨ 4, 1962 ਦੇ ਵਿੱਚ ਅਤੇ ਗੀਤ ਬਹਾਰਾਂ ਦੇ, ਠੀਕ ਹੈ, 1964 ਦੇ ਵਿੱਚ। ਉਸ ਤੋਂ ਬਾਅਦ ਰਜੇ ਫਿਰ ਇੱਕ ਇਹਨਾਂ ਦੀ ਹੋਰ ਰਚਨਾ ਹੈ, ਠੀਕ ਹੈ, ਬਾਕੀ ਇਹਨਾਂ ਦੀਆਂ ਆਪਾਂ ਥੋੜ੍ਹੀਆਂ ਜਿਹੀਆਂ ਰਚਨਾ ਹੈਗੀਆਂ ਰਜੇ, ਟ੍ਰਿਕ ਰਾਹੀਂ ਕਰ ਲਾਂਗੇ, ਠੀਕ ਹੈ, ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਅਤੇ ਫਿਰ ਇਹਨਾਂ ਦੀ ਰਜੇ ਇੱਕ ਹੈਗੀ ਹੈ ਮਿਰਜ਼ਾ ਸਾਹਿਬਾਂ, ਅਤੇ ਉਹਨਾਂ ਨੇ ਇੱਕ ਓਪੇਰਾ ਵੀ ਲਿਖਿਆ, ਨੰਦ ਲਾਲ ਨੂਰਪੁਰੀ ਨੇ ਮਿਰਜ਼ਾ ਸਾਹਿਬਾਂ 'ਤੇ ਇੱਕ ਓਪੇਰਾ ਲਿਖਿਆ। ਅਤੇ ਨੰਦ ਲਾਲ ਨੂਰਪੁਰੀ ਨੂੰ ਜੀ ਦੂਜੇ ਦੌਰ ਦਾ ਕਵੀ ਕਹਿੰਦੇ ਰਜੇ, ਯਾਦ ਰੱਖਿਓ, ਠੀਕ ਹੈ, ਆਧੁਨਿਕ ਪੰਜਾਬੀ ਗੀਤ ਦੇ ਮੋਢੀ ਕਹਿ ਸਕਦੇ ਹੋ, ਠੀਕ ਹੈ, ਗੀਤਾਂ ਦੇ ਬਾਦਸ਼ਾਹ, ਗੀਤਾਂ ਦੇ ਵਣਜਾਰੇ, ਠੀਕ ਹੈ, ਅੱਗੇ ਆ ਗਿਆ ਜੀ। ਅਤੇ ਜਿਹੜੇ ਰਜੇ ਇਹਨਾਂ ਦੇ ਗੀਤ ਸੀ, ਠੀਕ ਹੈ, ਉਹਨਾਂ ਦਾ ਜਿਹੜਾ ਇਹ ਵਿਸ਼ਾ ਸੀ ਨਾ, ਉਹ ਧਾਰਮਿਕ ਵੀ ਸੀ ਅਤੇ ਰੋਮੈਂਟਿਕ ਵੀ ਸੀ, ਠੀਕ ਹੈ, ਧਾਰਮਿਕ ਪ੍ਰਵਿਰਤੀ ਵਾਲੇ ਗੀਤ ਵੀ ਗਾਏ ਆ ਰਜੇ ਇਹਨਾਂ ਨੇ, ਅਤੇ ਰੋਮੈਂਟਿਕ ਪ੍ਰਵਿਰਤੀ ਦੇ ਕਵੀ ਸੀ, ਠੀਕ ਹੈ। ਇਹਨਾਂ ਦਾ ਰਜੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਵੀ ਕਾਫੀ ਸੰਬੰਧ ਰਿਹਾ, ਠੀਕ ਹੈ, ਇਹਨਾਂ ਨੇ ਸੱਭਿਆਚਾਰ ਨੂੰ ਲੈ ਕੇ ਰਜੇ ਜਿਵੇਂ ਸ਼ੌਂਕਣ ਮੇਲੇ ਦੀ, ਠੀਕ ਹੈ, ਮੈਨੂੰ ਦਿਓਰ ਦੇ ਵਿਆਹ ਦੇ ਵਿੱਚ ਨੱਚ ਲੈਣ ਦੇ, ਮਤਲਬ ਕਾਫੀ ਸਾਰੇ ਗੀਤ ਹੈ ਰਜੇ ਇਹਨਾਂ ਦੇ ਜਿਹੜੇ ਇਹਨਾਂ ਨੇ ਪੰਜਾਬੀ ਸੱਭਿਆਚਾਰ ਮਤਲਬ ਪੂਰਾ ਉਹਨਾਂ ਦੇ ਵਿੱਚ ਸਮੋਇਆ ਹੋਇਆ, ਠੀਕ ਹੈ। ਅਤੇ ਗੁਰੂਆਂ ਦੇ ਨਾਲ ਵੀ ਰਜੇ ਇਹਨਾਂ ਦੇ ਚੰਗੇ ਮਤਲਬ ਗੁਰੂ ਨੂੰ ਮੰਨਦੇ ਸੀ, ਠੀਕ ਹੈ, ਤਾਂ ਇਹਨਾਂ ਨੇ ਰਜੇ ਗੁਰੂ ਗੋਬਿੰਦ ਸਿੰਘ ਜੀ ਲਈ ਮਤਲਬ ਉਹਨਾਂ ਦੇ ਬੱਚਿਆਂ ਲਈ ਵੀ ਇਹਨਾਂ ਨੇ ਕਾਫੀ ਗੀਤ ਲਿਖਿਆ, ਜਿਵੇਂ ਮਾਤਾ ਗੁਜਰੀ ਜੀ, ਠੀਕ ਹੈ, ਫਿਰ ਉਹਨਾਂ ਦੀਆਂ ਮਾਤਾ ਗੁਜਰੀ ਜੀ ਦੁਆਰਾ ਘੋੜੀਆਂ ਗਾਉਣਾ, ਠੀਕ ਹੈ, ਅੱਧੀ ਰਾਤ ਨੂੰ, ਇਹ ਰਜੇ ਨੰਦ ਲਾਲ ਨੂਰਪੁਰੀ ਦੀਆਂ ਰਚਨਾਵਾਂ ਹੈ। ਅਤੇ ਇੱਕ ਬੱਚੇ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਨਾ, ਠੀਕ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਰਜੇ ਨੰਦ ਲਾਲ ਨੂਰਪੁਰੀ ਦੀ ਜਿਹੜੀ ਸਮੁੱਚੀ ਰਚਨਾ ਉਹਨੂੰ 1969 ਦੇ ਵਿੱਚ ਰਜੇ ਇਹਨਾਂ ਦੇ ਦੇਹਾਂਤ ਤੋਂ ਪਿੱਛੋਂ ਨੰਦ ਲਾਲ ਨੂਰਪੁਰੀ ਕਾਵਿ ਸੰਗ੍ਰਹਿ ਦੇ ਸਿਰਲੇਖ ਹੇਠ ਛਾਪਿਆ। ਅਤੇ ਇਹਨੂੰ ਰਜੇ ਪ੍ਰੋਫੈਸਰ ਮੋਹਨ ਸਿੰਘ ਨੇ ਹੀ ਲਿਖਿਆ ਅਤੇ ਸੰਪਾਦਿਤ ਵੀ ਰਜੇ ਪ੍ਰੋਫੈਸਰ ਮੋਹਨ ਸਿੰਘ ਨੇ ਹੀ ਕੀਤਾ, ਠੀਕ ਹੈ, ਇਹਨੂੰ ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਰਜੇ, ਠੀਕ ਹੈ, ਅਤੇ ਸੰਪਾਦਿਤ ਵੀ ਉਹਨਾਂ ਨੇ ਹੀ ਕੀਤਾ। ਅਤੇ ਇੱਕ ਰਜੇ ਹੋਰ ਚੀਜ਼ ਯਾਦ ਰੱਖਿਓ, 1925 ਦੇ ਵਿੱਚ ਰਜੇ ਇਹਨਾਂ ਦਾ ਸਭ ਤੋਂ ਪਹਿਲਾਂ ਗੀਤ ਆਇਆ ਸੀ ਮੈਂ ਵਤਨ ਦਾ ਸ਼ਹੀਦ, ਠੀਕ ਹੈ,
1925 ਦੇ ਵਿੱਚ ਇਹਨਾਂ ਦਾ ਰਜੇ ਪਹਿਲਾ ਗੀਤ ਸੀ ਮੈਂ ਵਤਨ ਦਾ ਸ਼ਹੀਦ ਹਾਂ। ਠੀਕ ਹੈ, ਤੇ ਨੂਰਪੁਰੀ ਦੀਆਂ ਕਵਿਤਾਵਾਂ ਨੂੰ ਜੀ ਹੀਰਾ ਸਿੰਘ ਦਰਦ ਨੇ ਰਾਜੇ ਇੱਕ ਫੁਲਵਾੜੀ ਨਾਂ ਦਾ ਮਾਸਕ ਪੱਤਰ ਹੈ। ਠੀਕ ਹੈ, ਮਾਸਕ ਮਤਲਬ ਜਿਹੜਾ ਮਹੀਨੇ ਦੇ ਮਹੀਨੇ ਜਾਰੀ ਹੁੰਦਾ, ਇੱਕ ਤ੍ਰੈ ਮਾਸਕ ਹੁੰਦਾ ਜੀ 3 ਮਹੀਨਿਆਂ ਤੋਂ ਆਉਂਦਾ। ਠੀਕ ਹੈ, ਤਾਂ ਮਾਸਕ ਪੱਤਰ ਹੀਰਾ ਸਿੰਘ ਦਰਦ ਦਾ ਰਾਜੇ ਜਿਹੜਾ ਉਹਨਾਂ ਦਾ ਫੁਲਵਾੜੀ ਹੈ, ਉਹਦੇ 'ਚ ਇਹਨਾਂ ਦੇ ਕਾਵਿ ਮਤਲਬ ਇਹਨਾਂ ਦੀਆਂ ਕਵਿਤਾਵਾਂ ਨੂੰ ਦਰਜ ਕੀਤਾ ਗਿਆ। ਤੇ 1946 ਤੋਂ ਲੈ ਕੇ 1960 ਤੱਕ ਦਾ ਜਿਹੜਾ ਸਮਾਂ ਸੀ ਨਾ, ਇਹ ਨੂਰਪੁਰੀ ਦੀ ਰਜੇ ਗੀਤਕਾਰੀ ਦਾ ਸੁਨਹਿਰੀ ਕਾਲ ਸੀ, ਬੜਾ ਪ੍ਰਫੁੱਲਤ ਰਿਹਾ ਇਹਨਾਂ ਵਿੱਚ ਉਹਨਾਂ ਦੀ ਗੀਤਕਾਰੀ ਦਾ ਜਿਹੜਾ ਸਮਾਂ। ਠੀਕ ਹੈ, 1946 ਤੋਂ 1960। ਤੇ ਜਿਹੜਾ ਰਾਜੇ ਇਹਨਾਂ ਦਾ ਫਿਰ ਇਹ ਮਿਰਜ਼ਾ ਸਾਹਿਬਾ ਸੀ ਨਾ, ਇਹ ਦਿੱਲੀ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਹੀ ਪ੍ਰਦਰਸ਼ਿਤ ਕੀਤਾ ਗਿਆ। ਠੀਕ ਹੈ, ਅੱਗੇ ਇਹਨਾਂ ਦੀਆਂ ਜੀ ਮਹੱਤਵਪੂਰਨ ਪ੍ਰਕਾਸ਼ਿਤ ਪੁਸਤਕਾਂ। ਠੀਕ ਹੈ, ਇਹਨਾਂ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਇਹਨਾਂ ਦੀ ਟ੍ਰਿਕ ਦੱਸਦੀ ਹਾਂ। ਠੀਕ ਹੈ, ਜਿਹੜੀਆਂ ਇਹਨਾਂ ਦੀਆਂ ਪੁਸਤਕਾਂ ਆਈਆਂ, ਆ ਦੇਖੋ ਫਿਰ ਤੁਹਾਨੂੰ ਪਤਾ ਲੱਗ ਜੂ। ਠੀਕ ਹੈ, ਇਹ ਹਾਂਜੀ ਟ੍ਰਿਕ ਪੜ੍ਹੋ ਰਾਜੇ। ਠੀਕ ਹੈ, ਜਦੋਂ ਨੂਰਪੁਰੀ ਦੀ ਸੁਗਾਤ ਚੰਗਿਆੜੇ ਵਰਗੀਆਂ ਵੰਗਾਂ ਪਾ ਕੇ ਨੂਰਪੁਰੀਆਂ ਦੇ ਗੀਤ ਗਾਉਂਦੀਆਂ, ਤਾਂ ਨੰਦ ਲਾਲ ਨੂੰ ਜਿਉਂਦਾ ਤੇ ਗਾਉਂਦਾ ਪੰਜਾਬ ਦਿਸਦਾ। ਇੱਕ ਵਾਰੀ ਫਿਰ ਤੋਂ ਸੁਣ ਲਓ, ਜਦੋਂ ਨੂਰਪੁਰੀ ਦੀ ਸੰਗਾਤ ਚੰਗਿਆੜੇ ਵਰਗੀਆਂ ਵੰਗਾਂ ਪਾ ਕੇ ਨੂਰਪੁਰੀਆਂ ਦੇ ਗੀਤ ਗਾਉਂਦੀਆਂ, ਤਾਂ ਨੰਦ ਲਾਲ ਨੂੰ ਜਿਉਂਦਾ ਤੇ ਗਾਉਂਦਾ ਪੰਜਾਬ ਦਿਸਦਾ। ਜਿਹੜੇ ਯੈਲੋ ਕਲਰ ਨਾਲ ਹਾਈਲਾਈਟ ਕੀਤੇ ਆ ਰਾਜੇ, ਇਹ ਨਾ ਸਾਰੇ ਉਹਨਾਂ ਦੇ ਕਾਵਿ ਸੰਗ੍ਰਹਿ ਉਹਦੀਆਂ ਰਚਨਾਵਾਂ ਆ ਗਈਆਂ। ਠੀਕ ਹੈ, ਨੂਰਪੁਰੀ ਹੈ, ਸੁਗਾਤ, ਚੰਗਿਆੜੇ, ਵੰਗਾਂ, ਇੱਕ ਰਾਜੇ ਨੂਰਪੁਰੀਆਂ ਦੇ ਗੀਤ, ਤੇ ਜਿਉਂਦਾ ਪੰਜਾਬ, ਤੇ ਇੱਕ ਰਾਜੇ ਹੈਗੀ ਹੈ ਗਾਉਂਦਾ ਪੰਜਾਬ। ਠੀਕ ਹੈ, ਇਹ ਸਾਰੀਆਂ ਇਹਨਾਂ ਦੀਆਂ ਰਚਨਾਵਾਂ। ਤੇ ਇੱਕ ਇਸ ਤੋਂ ਇਲਾਵਾ ਹੋਰ ਤੁਸੀਂ ਨੋਟ ਕਰ ਲਓ ਆਪਦੀ ਕਾਪੀ 'ਤੇ, ਇੱਕ ਰਾਜੇ ਨੌਵੀਂ ਦੀ ਜਿਹੜੀ ਪੁਸਤਕ ਹੈ ਨਾ, ਪੰਜਾਬ ਬੋਰਡ ਦੀ ਨੌਵੀਂ ਦੀ ਪੁਸਤਕ ਹੈਗੀ ਹੈ ਸਾਹਿਤਮਾਲਾ। ਠੀਕ ਹੈ, ਨੌਵੀਂ ਕਲਾਸ ਦੀ ਹੈ ਰਾਜੇ ਸਾਹਿਤਮਾਲਾ ਪੁਸਤਕ ਦੇ ਵਿੱਚ ਇਹਨਾਂ ਦੀ ਰਚਨਾ ਹੈਗੀ ਹੈ ਰਾਜੇ, ਇੱਕ ਤਾਂ ਹੈਗਾ ਜਿਉਂਦਾ ਭਗਵਾਨ। ਠੀਕ ਹੈ, ਜਿਉਂਦਾ ਭਗਵਾਨ ਜਿਹੜੀ ਇਹਨਾਂ ਦੇ ਮਰਨ ਉਪਰੰਤ ਛਪੀ ਹੈ ਜੀ। ਠੀਕ ਹੈ, ਇੱਕ ਹੈਗੀ ਹੈ ਰਾਜੇ ਰਾਵੀ ਤੇ ਚਨਾ, ਇੱਕ ਹੈਗੀ ਹੈ ਰਾਜੇ ਮਾਤਾ ਗੁਜਰੀ। ਠੀਕ ਹੈ, ਮਾਤਾ ਗੁਜਰੀ ਜੀ, ਇਹ ਇਹਨਾਂ ਦੀਆਂ ਨੌਵੀਂ ਜਮਾਤ ਦੇ ਵਿੱਚ ਦਰਜ ਹੈ ਜੀ। ਠੀਕ ਹੈ, ਤਾਂ ਰਾਜੇ ਇਹ ਹੁਣ ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਹੋ ਗਈਆਂ। ਠੀਕ ਹੈ, ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਰਚਨਾਵਾਂ ਦੇ ਵਿੱਚ ਇਹਨਾਂ ਨੇ ਕੀ ਕੀ ਬਿਆਨ ਕੀਤਾ। ਠੀਕ ਹੈ, ਉਹ ਹੁਣ ਹਾਂਜੀ ਜਿਵੇਂ ਆ ਗਈਆਂ ਰਾਜੇ, ਹੁਣ ਨੂਰਪੁਰੀਆਂ ਆ ਗਿਆ ਸੀ ਨਾ ਪਹਿਲਾਂ। ਠੀਕ ਹੈ, ਤਾਂ ਨੂਰਪੁਰੀਆਂ ਦੇ ਵਿੱਚ ਕੀ ਹੈ ਰਾਜੇ, ਵਿਸ਼ੇ ਵੀ ਮਤਲਬ ਉਹ ਪੁੱਛ ਲੈਂਦੇ ਆ। ਠੀਕ ਹੈ, ਹੁਣ ਨੂਰਪੁਰੀ ਹੈ ਰਾਜੇ ਜਿਹੜੀ, ਇਹ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਹੈ। ਠੀਕ ਹੈ, ਤੇ ਮੈਂ ਤੁਹਾਨੂੰ ਦੱਸਿਆ ਸੀ ਰਾਜੇ ਜਿਹੜਾ ਉਹਨਾਂ ਦਾ ਪਹਿਲਾ ਗੀਤ ਸੀ ਉਹ ਸੀਗਾ ਮੈਂ ਵਤਨ ਦਾ ਸ਼ਹੀਦ, 1925 ਦੇ ਵਿੱਚ ਆਇਆ ਸੀ। ਤੇ ਰਾਜੇ ਪਹਿਲਾ ਕਾਵਿ ਸੰਗ੍ਰਹਿ ਇਹਨਾਂ ਦਾ ਜਿਹੜਾ ਨੂਰਪੁਰੀਆਂ, ਉਰਦੂ ਭਾਸ਼ਾ ਦੇ ਵਿੱਚ ਹੈ। ਠੀਕ ਹੈ, ਅੱਗੇ ਆ ਗਿਆ ਰਾਜੇ ਵੰਗਾਂ। ਵੰਗਾਂ ਦੇ ਵਿੱਚ ਕਾਫੀ ਸਾਰੀਆਂ ਰਾਜੇ ਕਵਿਤਾਵਾਂ ਗੀਤ ਹੈਗੇ। ਠੀਕ ਹੈ, ਉਹ ਵੀ ਅੱਗੇ ਲਿਖੇ ਹੋਏ, ਤੁਸੀਂ ਦੇਖ ਹੀ ਲਵੋਗੇ। ਵੰਗਾਂ ਦੇ ਵਿੱਚ ਰਾਜੇ ਸਵੈ ਦਾ ਪ੍ਰਗਟਾਵਾ ਹੈ, ਜਿਉਂਦੇ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤਾਂ ਬਾਰੇ ਦੱਸਿਆ ਗਿਆ। ਠੀਕ ਹੈ, ਨੂਰਪੁਰੀਆਂ ਦੇ ਗੀਤ ਰਾਜੇ ਇਹਨਾਂ ਵਿੱਚ ਗੀਤ ਆ ਜਾਂਦੇ ਹੈ। ਫਿਰ ਜਿਹੜਾ ਇਹਨਾਂ ਦਾ ਆਖਰੀ ਰਚਨਾ ਰਹੀ ਹੈ ਰਾਜੇ, ਉਹ ਸੀਗੀ ਸੁਗਾਤ 1972 ਦੇ ਵਿੱਚ। ਠੀਕ ਹੈ, ਸਮੁੱਚੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ ਜੀ, ਤੇ ਪੰਜਾਬ ਬੋਲਿਆ ਇਹ ਇਹਨਾਂ ਦੇ ਮਰਨ ਤੋਂ ਬਾਅਦ 94ਵੀਆਂ ਕਵਿਤਾਵਾਂ ਦੇ ਸੰਗ੍ਰਹਿ ਅਧੀਨ ਛਪਿਆ ਰਾਜੇ 1971 ਦੇ ਵਿੱਚ। ਠੀਕ ਹੈ, ਅੱਗੇ ਜਿਹੜੇ ਇਹਨਾਂ ਨੇ ਵਿਸ਼ੇ ਵਰਤੇ ਹੈ, ਸਮਾਜਿਕ,
ਇਨਕਲਾਬੀ, ਦੇਸ਼ ਪਿਆਰ, ਧਾਰਮਿਕ, ਮਜ਼ਦੂਰਾਂ ਦੇ ਹੱਕ 'ਚ ਆਵਾਜ਼ ਉਠਾਈ, ਪੰਜਾਬੀ ਸੱਭਿਆਚਾਰ ਨੂੰ ਬੜੇ ਵਧੀਆ ਤਰੀਕੇ ਨਾਲ ਪੇਸ਼ ਕੀਤਾ ਹੈ। ਉਦਰੇਵਾਂ, ਇਸ਼ਕ ਹਕੀਕੀ, ਇਸ਼ਕ ਮਜਾਜੀ ਅਤੇ ਲੋਕ ਗੀਤਾਂ ਵਾਲੇ ਵਿਸ਼ੇ ਚੁਣੇ ਹੈ ਜੀ, ਇਹਦੇ ਵਿੱਚ ਵਿਸ਼ੇ ਪਾਏ ਗਏ ਹੈ। ਅਤੇ ਪ੍ਰਗਤੀਵਾਦੀ ਕਵੀ ਸੀ ਰਜੀ, ਠੀਕ ਹੈ। ਅੱਗੇ ਇਹਨਾਂ ਦੀਆਂ ਗਜ਼ਲਾਂ ਆ ਜਾਂਦੀਆਂ ਰਾਜੇ, ਦੇਖ ਲਓ। ਮਤਲਬ ਨਾ ਆਪਾਂ ਨੂੰ ਕਈ ਵਾਰੀ ਪੇਪਰ 'ਚ ਪੁੱਛ ਲੈਂਦੇ ਆ ਰਾਜੇ, ਜਿਵੇਂ ਸੁਰਜੀਤ ਪਾਤਰ ਦੇ, ਮਤਲਬ ਪਿਛਲੀ ਵਾਰੀ ਉਹਨਾਂ ਨੇ ਪਾਇਆ ਸੀ ਕੁਛ, ਠੀਕ ਹੈ। ਤਾਂ ਰਾਜੇ, ਜੇ ਮੈਂ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸੇ ਤਰ੍ਹਾਂ ਰਾਜੇ, ਉਹਨਾਂ ਨੇ ਗਜ਼ਲਾਂ ਜਿਵੇਂ ਇਹਨਾਂ ਦੀਆਂ ਇਹ ਹੈਗੀਆਂ ਨੇ, ਇਹਨਾਂ ਨੂੰ ਤੁਸੀਂ ਇੱਕ ਇੱਕ ਵਾਰੀ ਨਿਗਾਹ ਮਾਰ ਲਿਓ, ਠੀਕ ਹੈ, ਪੜ੍ਹ ਲਿਓ। ਮੇਰੀ ਬੰਦਗੀ ਤੇਰੀ ਦਰਗਾਹ ਵਿੱਚ ਮਨਜ਼ੂਰ ਨਾ ਹੋਈ, ਬੜਾ ਦੁਨੀਆ ਦਾ ਮੈਂ ਸਤਾਇਆ ਹੋਇਆ ਹਾਂ, ਬਿਨਾਂ ਕਫਨ ਦੇ ਲੈ ਚੱਲੇ ਯਾਰ ਮੈਨੂੰ, ਬੁਢੇਪੇ ਵਿੱਚ ਜਵਾਨੀ ਦੀ ਗਲਤ ਹਰ ਅਦਾ ਨਿਕਲੀ, ਮੁਸਵਰ ਗੁੰਮ ਹੈ ਇਹ ਛਾਪ ਕੇ ਤਸਵੀਰ, ਬੰਦਿਆ ਭੁੰਨ ਕੇ ਉਹ ਕਲੀਆਂ, ਤੇਰੇ ਮਿਲਣ ਦਾ ਦਿਲ ਨੂੰ ਤੁਰ ਗਏ ਪ੍ਰੀਤਮ ਦਿਲ ਵਿੱਚ ਲੈ ਕੇ, ਜ਼ਿੰਦਗੀ ਵਿੱਚ ਹਰ ਕਦਮ ਨੂੰ, ਜ਼ਿੰਦਗੀ ਦਾ ਸਫ਼ਰ ਬੇਆਰਾਮ ਹੈ, ਜ਼ਿੰਦਗੀ ਵਿੱਚ 4 ਦਿਨ ਆਈ ਬਹਾਰ, ਤੇ ਗਜ਼ਬ ਹੈ ਆਪਣੇ ਮੈਂ ਇਸ਼ਕ ਤੇ। ਇਹ ਗਜ਼ਲਾਂ ਹੈ ਜੀ ਨੰਦ ਲਾਲ ਨੂਰਪੁਰੀ ਦੀਆਂ। ਅੱਗੇ ਰਾਜੇ, ਜਿਹੜਾ ਉਹਨਾਂ ਦਾ ਜਿਉਂਦਾ ਪੰਜਾਬ ਹੈ, ਜਿਹੜਾ ਕਾਵਿ ਸੰਗ੍ਰਹਿ, ਉਹਦੇ ਵਿਚਲੀਆਂ ਕਵਿਤਾਵਾਂ, ਗੀਤ ਦੇਖੋ ਜੀ। ਉਜੜੇ ਦੁਨੀਆ, ਉਧਾਰੇ ਨੈਣ, ਸੱਜਣ ਸੱਜਣਾ ਕੀ, ਗੁਲਾਬ ਦੀ ਇਹ ਪੱਤੀਏ, ਇਹ ਜੀ ਸਾਰੇ ਜਿਉਂਦੇ ਪੰਜਾਬ ਦੇ ਵਿੱਚ ਦਰਜ ਹੈ, ਠੀਕ ਹੈ, ਨੋਟ ਕਰ ਲਿਓ। ਘਰ ਆ ਢੋਲਾ, ਘੁੰਡ ਕੱਢ ਲੈ ਪਤਲੀਏ ਨਾਰੇ, ਪੰਜਾਬੀ ਸੱਭਿਆਚਾਰੇ ਦੇ ਵਿੱਚ ਪੂਰਾ ਬਿਆਨ ਕੀਤਾ ਹੋਇਆ ਜੀ। ਜੋਬਨ, ਢੋਲ, ਢੋਲਾ, ਢੋਲੇ ਦੀ ਨਗਰੀ, ਦੁਨੀਆ ਚੱਲੋ ਚੱਲੀ ਦਾ ਮੇਲਾ, ਦੁਨੀਆ ਵਾਲੇ ਬੁਰੇ, ਪਰਦੇਸੀ, ਬਾਂਕਾ, ਬਣ ਕੇ ਨੈਣਾ ਵਾਲਿਆਂ, ਬੁਲਬੁਲ, ਬੇੜੀ ਮੇਰੀ ਕੌਣ ਲੰਘਾਵੇ ਪਾਰ, ਬੋਲੀਆਂ ਪੈਰੀ ਮੇਰੇ ਝਾਂਜਰਾਂ, ਮੇਰ ਦਿਲ ਦਿਲ ਮੇਰਾ ਨੱਚਦਾ ਮੈਂ ਤੇਰੀ, ਮੈਨੂੰ ਵਰਜੋ ਨਾ ਕੁੜੀਓ ਚਿੜੀਓ ਨੀ, ਠੀਕ ਹੈ। ਇਹ ਰਾਜੇ ਇਹਨਾਂ ਦੀਆਂ ਜਿਉਂਦੇ ਪੰਜਾਬ ਦੇ ਜਿਹੜੀਆਂ ਵਿੱਚ ਕਾਵਿ ਸੰਗ੍ਰਹਿ ਦੇ ਵਿੱਚ ਰਚਨਾਵਾਂ ਉਹ ਸੀ। ਅੱਗੇ ਜੀ ਹੈਗੀਆਂ ਗੀਤਾਂ ਦਾ ਵਿਸ਼ਾ, ਠੀਕ ਹੈ। ਅੱਗੇ ਰਾਜੇ, ਜਿਹੜਾ ਇਹਨਾਂ ਦਾ ਗੀਤਾਂ ਦਾ ਵਿਸ਼ਾ, ਤੁਹਾਨੂੰ ਪਹਿਲਾਂ ਮੈਂ ਉੱਥੇ ਦੱਸਤਾ ਵੀ ਇਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਮਤਲਬ ਸਮਾਜਿਕ, ਠੀਕ ਹੈ, ਸੱਭਿਆਚਾਰ, ਇਨਕਲਾਬੀ, ਦੇਸ਼ ਪਿਆਰ ਸਾਰਾ ਕੁਝ ਬਿਆਨ ਕੀਤਾ। ਤੇ ਇੱਕ ਗੱਲ ਹੋਰ ਹੈ ਰਾਜੇ, ਇਹਨਾਂ ਦੇ ਗੀਤਾਂ ਦੇ ਵਿਚਲਾ ਜਿਹੜਾ ਨੌਜਵਾਨ ਹੈ ਨਾ, ਉਹ ਜਿਵੇਂ ਇਹ ਆਪ ਸੀ, ਉਸੇ ਤਰ੍ਹਾਂ ਉਹਨਾਂ ਨੇ ਨੌਜਵਾਨ ਨੂੰ ਸਰੀਰਕ, ਮਾਨਸਿਕ ਤੇ ਆਤਮਿਕ ਤੌਰ ਤੇ ਬਲਵਾਨ ਰੱਖਿਆ, ਠੀਕ ਹੈ। ਤੇ ਉਹਨਾਂ ਦੇ ਰਾਜੇ ਅਮਰ ਗੀਤ ਗਾ ਕੇ, ਠੀਕ ਹੈ, ਹਰਚਰਨ ਗਰੇਵਾਲ, ਆਸਾ ਸਿੰਘ ਮਸਤਾਨਾ, ਪ੍ਰਕਾਸ਼ ਕੌਰ ਤੇ ਸੁਰਿੰਦਰ ਕੌਰ, ਠੀਕ ਹੈ, ਇਹਨਾਂ ਚਾਰਾਂ ਨੇ ਜੀ, ਇਹਨਾਂ ਦੇ ਅਮਰ ਗੀਤ ਗਾ ਕੇ ਨੰਦ ਲਾਲ ਨੂਰਪੁਰੀ ਦੇ ਆਪਦੀ ਅਮਰਤਾ ਨੂੰ ਵੀ ਯਕੀਨੀ ਬਣਾਇਆ, ਠੀਕ ਹੈ। ਜਿਵੇਂ ਜੀ ਸੁਰਿੰਦਰ ਕੌਰ ਨੇ ਗਾਇਆ ਨਾ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਵੇ ਰੱਬਾ ਸਾਨੂੰ ਤੁਰਨਾ ਪਿਆ, ਠੀਕ ਹੈ। ਇਹ ਰਜੇ ਨੰਦ ਲਾਲ ਨੂਰਪੁਰੀ ਦੀ ਰਚਨਾ ਹੈ ਜੀ ਇਹ, ਠੀਕ ਹੈ। ਦੇਖੋ ਇਹਨਾਂ ਦੇ ਜਿਹੜੇ ਗੀਤ ਗਾਏ ਗਏ ਆ ਰਜੇ, ਦਾਤੇ ਦੀਆਂ ਬੇਪਰਵਾਹੀਆਂ ਤੋਂ ਇਹ ਬੇਪਰਵਾਹ ਡਰਿਆ ਕਰ, ਬੱਲੇ ਨੀ ਪੰਜਾਬ ਦੀ ਇਹ ਸ਼ੇਰ ਬੱਚੀਏ, ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਗਈਆਂ, ਚੰਨਵੇਂ ਕੇ ਸ਼ੌਂਕਣ ਮੇਲੇ ਦੀ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ ਨੱਚ ਲੈਣ ਦੇ, ਠੀਕ ਹੈ। ਚੁੰਮ ਚੁੰਮ ਰੱਖੋ ਨੀ ਇਹ ਕਲੰਗੀ ਜੁਝਾਰ ਦੀ, ਗੁਰੂਆਂ ਨਾਲ ਸੰਬੰਧਿਤ ਧਾਰਮਿਕ ਗੀਤ ਹੈ ਰਜੇ, ਕਿੱਥੇ ਮਾਤਾ ਤੋਰਿਆ ਅਜੀਤ ਦੇ ਜੁਝਾਰ ਨੂੰ। ਅੱਗੇ ਆ ਗਿਆ ਰਜੇ ਵੰਗਾ, ਠੀਕ ਹੈ। ਹੁਣ ਰਜੇ ਜਿਹੜਾ ਵੰਗਾ ਕਾਵਿ ਸੰਗ੍ਰਹਿ ਆ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਕਵਿਤਾਵਾਂ, ਕਵਿਤਾ, ਗੀਤ ਦਰਜ ਹੈ ਉਹ ਦੇਖੋ। ਉਹਦੇ ਨੈਣ, ਇਹ ਵੰਗਾ ਦੇ ਅਧੀਨ ਹੈ ਰਜੇ, ਵੰਗਾ ਦੇ ਵਿੱਚ ਹੈ, ਠੀਕ ਹੈ। ਉਜੜੀ ਦੁਨੀਆ, ਅੱਖੀਆਂ ਨੂੰ ਮੀਤ ਬਣਾ ਕੇ, ਅੱਖਾਂ ਤੇਰੀਆਂ ਚੋਰ ਨੀ ਕੁੜੀਏ, ਅੱਖੀਆਂ ਪਵਾੜੇ ਹੱਥੀਆਂ, ਆ ਆਪਣਾ ਜਗਤ ਵਸਾਈਏ, ਆਪਣੇ ਨੈਣ ਛਪਾ ਲੈ ਨੀ ਤੂੰ,
ਅੰਬੀਆਂ ਕਿਉਂ ਰਸੀਆਂ ਨੀ ਕੋਇਲੇ, ਇੱਕ ਵੰਗਾਂ ਵਾਲਾ ਆਇਆ ਨੀ, ਸੱਜਣ ਜੀ ਮਨ ਵਿੱਚ ਰਹੀ, ਹੰਝੂ ਹੋਵੇ ਸੁੱਕ ਜਾਓ, ਹੁਣ ਅਸੀਂ ਹੋਰ ਸੱਜਣ ਘਰ ਆਂਦੇ, ਕੌਣ ਬਣਾਵਾਂ ਮੀਤ ਪ੍ਰਭੂ ਜੀ, ਜਦ ਨੈਣ ਸੱਜਣ ਦੇ ਹੋਏ, ਜਦ ਵਰਜੇ ਨਾ ਰਹਿੰਦੇ ਨੈਣ, ਜੋਗੀ ਢੋਲਣ ਮੇਰੇ ਵਸਦਾ ਕੋਲ, ਬਾਂਕਾ ਤੂੰ ਲੁੱਕ ਜਾ ਮੈਂ ਲੱਭਣਾ ਪਿਆਰੀ, ਠੀਕ ਹੈ, ਤੇਰੇ ਰਸ ਭਰੇ ਨੇ ਨੈਣ, ਦਿਲ ਦਾ ਮਹਿਰਮ ਦੁਨੀਆ ਵਾਲੇ ਬੁਰੇ, ਨਾ ਕਲੀਆਂ ਨੂੰ ਤੋੜ ਫਲੇਰੇ, ਨਾ ਜਾ ਚੰਨ ਪਰਦੇਸ ਵੇ, ਨਿੰਮੀ ਨਿੰਮੀ ਪੈਂਦੀ ਆ ਫੁਹਾਰ, ਨਿੱਕੇ ਜਿਹੇ ਢੋਲ ਸਾਨੂੰ ਘੱਲੀਆਂ ਨੇ ਵੰਗਾਂ, ਪ੍ਰੇਮ ਪੁੰਨੂ ਬੀਤ ਗਈ ਤੇ ਰੋਣਾ ਕੀ। ਅੱਗੇ ਰਾਜੇ ਫਿਰ ਬੋਲੀਆਂ ਵਿੱਚ ਰਿਪੀਟ ਕੀਤਾ ਪਿਆ, ਮੇਰੇ ਬੋਲੀਆਂ ਹੈਗੀਆਂ ਪੈਰੀ ਮੇਰੇ ਝਾਂਜਰਾਂ, ਠੀਕ ਹੈ। ਇਹ ਰਾਜੇ ਸਾਰੇ ਇਹਨਾਂ ਦੇ ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਜੀ ਨੰਦ ਲਾਲ ਨੂਰਪੁਰੀ ਦੀਆਂ, ਠੀਕ ਹੈ। ਅਤੇ ਫਿਰ ਇਹਨਾਂ ਦਾ ਰਾਜੇ ਇਹ ਤੁਹਾਨੂੰ ਦੱਸਦਾ 60 ਸਾਲ ਦੀ ਉਮਰ ਦੇ ਵਿੱਚ ਰਾਜੇ ਇਹਨਾਂ ਨੇ ਆਪਦੀ ਆਰਥਿਕ ਅਵਸਥਾ ਆਰਥਿਕ ਹਾਲਤ ਠੀਕ ਨਾ ਹੋਣ ਕਰਕੇ ਖੁਦਕੁਸ਼ੀ ਕਰ ਲਈ ਸੀ 1966 ਦੇ ਵਿੱਚ। ਅਤੇ ਇੱਕ ਹੋਰ ਹੈ ਜੀ ਨੂਰਪੁਰੀ ਦੇ ਜਿਹੜਾ ਸੁਗਾਤ ਨਾਂ ਦਾ ਕਾਵਿ ਸੰਗ੍ਰਹਿ ਨੂੰ ਰਾਜੇ ਭਾਸ਼ਾ ਵਿਭਾਗ ਦੇ ਵਿੱਚ ਨਾ ਪਹਿਲੇ ਦਰਜੇ ਦਾ ਇਨਾਮ ਦੇ ਕੇ ਸਤਿਕਾਰਿਆ ਗਿਆ, ਠੀਕ ਹੈ। ਸੁਗਾਤ ਨੂੰ ਜਿਹੜਾ ਇਹਨਾਂ ਦਾ ਆਖਰੀ ਰਚਨਾ ਸੀ, ਪਹਿਲੀ ਰਾਜੇ ਨੂਰਪਰੀਆਂ ਸੀ, ਠੀਕ ਹੈ। ਅਤੇ ਇਹਨਾਂ ਨੇ ਰੋਮੈਂਟਿਕ ਦੇਸ਼ ਭਗਤੀ ਸਮਾਜਿਕ ਚੇਤਨਾ ਧਾਰਮਿਕ ਭਾਵਨਾ ਵਾਲੇ ਗੀਤ ਲਿਖਿਆ ਜੀ। ਅਤੇ ਇਹ ਹੋ ਗਿਆ ਜੀ ਅੱਜ ਆਪਣਾ ਨੰਦ ਲਾਲ ਨੂਰਪੁਰੀ, ਠੀਕ ਹੈ ਰਾਜੇ। ਅਤੇ ਵੀਡੀਓ ਨੂੰ ਰਾਜੇ ਲਾਈਕ ਕਰ ਦਿਓ, ਠੀਕ ਹੈ, ਸ਼ੇਅਰ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈੱਲ ਵਾਲਾ ਬਟਨ ਦਬਾ ਲਓ, ਤਾਂ ਜੋ ਆਪਾਂ ਜਿਹੜੀ ਸਾਰੀ ਮਤਲਬ ਪੰਜਾਬੀ ਦੀ ਜਿਹੜੀ ਪ੍ਰੈਪਰੇਸ਼ਨ ਟ੍ਰਿਕ ਰਾਹੀਂ ਕਰਨੀ ਆ ਉਹ ਤੁਹਾਡੇ ਤੱਕ ਜਿਹੜੀ ਸਾਰੀ ਨੋਟੀਫਿਕੇਸ਼ਨ ਪਹੁੰਚਦੀ ਰਹੇ। ਓਕੇ ਜੀ।